हेलो जी, मेरे लो प्यार परी सत श्रीकाल। मैं सरबजीत कौर, मेरे चैनल रंगला पंजाब गंग सर्वे थोड़ा सारा का बहुत बहुत स्वागत है। उम्मीद करती हाँ कि तुम सारे ठीक ठाक होंगे। तो अज की वीडियो मेरे वीर ने कुछ छोटा जहा मैसेज है तो मेरी भैन के हक में है। एक वीडियो में लास्ट तक जरूर वेखियो क्योंकि किसी खास दे के रिप्लाई भी है वह लास्ट से है। तो हाँ जी, अज की वीडियो के आप गल करते हैं कि बहुत सारे वीर हैं ना जिमें कि अपने घर वालियां नू हमेशा ही टोकते रहेंदे झिड़कते रहेंदे आ तू आ नहीं किया ये नहीं किया तेनों तेरे घरद्या ने आ नहीं सिखाया है ना। जरूरी नहीं हुंदा कि सारा कुछ घर दे ही सिखा के तोरते हैं। तो बहुत चीज़ा जिहड़ियां कि आपां नू मैरिज तो बाद कई वीर बच्चों तो भी बाद दे विच समझ आउंदियां। तो वैसे सारी जिंदगी आपां नू सिखना सिखाउंदे लंघ जाती है। ये नहीं है कि आप जो कुछ आप पेकियां घरों सीख्या भी उही वरती जाने परिवार के हिसाब न भी ढलना पैंता। तो परिवार दिया कुछ यहोजियाँ काम कार होंगे जोड़े कि पेकियां उल्ट होंगे उन्होंने उस हिसाब से सीखने कुछ टाइम लग जाता। कई बार इदा भी होंगे कि सारी सारी उम्र भी नहीं समझ आती क्योंकि तौर तरीके इस तरह के होंगे कि जिस तरह बंदे ने करके रख दिता घर के हिसाब के नाल तो उस तरह भी नहीं पसंद आता। वीर भी तो बहुत सारिया ससा भी इदा दी कि मेरे गलती दे ला यही हमेशा कहना हों कि तेरी माँ ने आ ही सिखाया। जरूरी नहीं हों कि माँ ही सारा कुछ सिखा के भेज दी है। बहुत सारिया चीज़ा होंगे जी ससा भी सिखा लेंदियाँ जी समझदार है जिन्होंने नूहों लगाए तो नूहों नूह समझदियाँ जीडिया ससा सिर्फ नौकरानियाँ समझदियाँ वो समझा नहीं सकदियाँ सिर्फ मेहनत दे सकदियाँ वो सिखादियाँ कुछ नहीं। तो जरूरी नहीं हों कि सारिया ससा समझदारी होंदिया कि नूहां निकम्मिया होंदिया जो उन्होंने कोई समझ नहीं होंगी। बहुत सारिया ससा यहोजियां होंगे जिन्होंने किसी चीज़ का लेन लैन का वरत वरताव का काम कर चाजी नहीं होंगी वह कि नूहां घर चला। कई इदा दिया नूहां होंगे बिल्कुल सीधिया साधिया होंदिया तो उन्होंने ससा ही घर चला। उन्होंने कई बार पोते पोतियां तक भी सामभने पैंदे उन्होंने जिम्मेवारियां भी पै जाए सिर्फ एक ऐ हों कि साढ़े घर की रोटी पकती है। तो इस तरह ही बहुत सारे वीर है कि कुछ क इस तरह होंगे कि वीर हमेशा अपने घर वाले टोका टकाई करना दूजे की सलौता करनी है ना। हमेशा जे उ चीज़ आप घर देखी जाए अपने घर वाले की हमेशा सलौता करो। जे आप दूसरे बंदे की आके जो किसी की होर घर वाले की आके घर वाले को सलौता करेंगे तो मैं नहीं मैनू नहीं लगता कि मेरिया भैन वो तो खुश हो जो किसी को मूँह से सलौता हो आप भी अपनी निंदा आती हो। हाँ जे कि गलती है तो उन्होंने समझाया भी जा सकता पर समझा भी सारे बेहतर ही होंगे कि उन्होंने बंदे कल सिखाया जाए। बहुत थोड़ा बहुत सारा टाइम होंगे थोड़े को उस टाइम समझाओ भी ये थोड़ा गलत है तू इस तरह नहीं करना चाहे इन अगे तू इस तरह कर ली। जी आप सारी उम्र ही लगा दिए बच्चों वाले हो जाइए पोते पोतियों वाले हो जाए पर आप कद घर वाली की कदर नहीं की तो वो कदर थोनों कदों समझ आऊगी तो उदों वो वेला बीत चुका होंगे उस तो बाद कोई पछता फायदा नहीं होंगे। इस तरह इस करके सारे अपने टाइम के नाल समझ लेना चाहिए तो जी घर वालों की कदर कर लेनी चाहिए। सब तो पहले यही चीज़ ही सोच लेनी चाहिए कि अपन मान लो भी वह भी अपना एक परिवार छड़ के आई है पिछे है ना। इस परिवार में घुलन मिल में समझ में कुछ टाइम लग जाता तो जदों वो एक एक आदमी की खातर सारा परिवार पिछे छड़ के आँदी है बाकी सारे परिवार को बाद अपनाऊँदी है। पहले वो अपने हसबेंड को अपनाऊँदी है बाकी सस सहुरा दौर नाना सब कुछ बाद दे विच हुंदी है। उहदी खातर वो सारा परिवार पिछे छड़ के लड़ लग के आँदी। जे बंदा उही ना उन्होंने समझे तो बहुत औखा टाइम कटना सारा। जे उही उहदे पक्ष विच है तो बहुत कुछ हो जाता है बहुत चीज़ों गलत नूं भी सही किया जा सकता उन्होंने उस तरह तरीके समझिया भी जा सकता उस ढाल दे विच भी ढलिया जा सकता है। कम से कम साल दो साल तो उन्होंने इस चीज़ में थोड़ा समझना चाहिए कि उहदी उन्होंने हौली हौली उस तरीके ढालो समझाओ प्यार ना समझाओ। तो जरूरी नहीं होंगे कि हर वक्त आप मेहने मारी जाने मेहने मार मार के सिखाना है। हमेशा ना अपन यही गल जरूर समझनी चाहिए कि किसी की सलौता नहीं करनी चाहिए मूँह से क्योंकि जरूरी वो घरदार देखो शायद वो घरदार वही काम ही ना पसंद आते हो शायद थोड़े वास्ते वधिया लगते हो पर उन्होंने वो पसंद ना आते हो। यह चीज़ भी नोट करनी चाहिए है तो कदर करनी चाहिए है कि एक वो भी किसी प्यो की धी है ना बहुत लाडा नाल पाली पलूसी होंगी है बहुत शौक पूरे किए होंगे तो सहुरे के घर आके
ਸ਼ੌਂਕ ਵੀ ਨਹੀਂ ਪੂਰੇ ਹੁੰਦੇ ਜਿਹੜੇ ਮਾਪਿਆਂ ਨੇ ਕਰਤੇ ਕਰਤੇ, ਜ਼ਿੰਮੇਵਾਰੀਆਂ ਵੱਧ ਜਾਂਦੀਆਂ ਕੁਛ, ਕਈ ਵਾਰੀ ਮਜਬੂਰੀਆਂ ਬਣ ਜਾਂਦੀਆਂ, ਕਈ ਵਾਰੀ ਪੈਸੇ ਦੀ ਕਮੀ ਹੋ ਜਾਂਦੀ ਹੈ, ਅਤੇ ਕਈ ਵਾਰੀ ਸਭ ਕੁਛ ਹੁੰਦਿਆਂ ਹੁੰਦਾ ਐਵੇਂ ਸ਼ੌਂਕ ਨਹੀਂ ਪੂਰੇ ਹੁੰਦੇ। ਚਾਹੇ ਆਪਦੀ ਕਬੀਲਦਾਰੀ ਲਾ ਲਓ, ਚਾਹੇ ਘਰ ਦੇ ਹਾਲਾਤ ਲਾ ਲਓ, ਚਾਹੇ ਘਰੋਂ ਨਹੀਂ ਪੂਰੇ ਕਰਨ ਦਾ ਆਰਡਰ ਨਹੀਂ ਹੁੰਦਾ, ਕੁਛ ਵੀ ਲਾ ਲਓ ਤੁਸੀਂ। ਅਤੇ ਪਰ ਇਸ ਜੇ ਮੰਨ ਲਓ ਵੀ ਆਪਣਾ ਦੋਹਾਂ ਜੀਆਂ ਦਾ ਪਤੀ ਪਤਨੀ ਦਾ ਇੰਨਾ ਕੁ ਪਿਆਰ ਹੋਵੇ, ਇੰਨਾ ਕੁ ਉਹਨੂੰ ਸਲੀਕੇ ਨਾਲ, ਇੰਨਾ ਕੁ ਨਿਗਾਈ ਦੇ ਨਾਲ ਉਹਨੂੰ ਸਮਝਿਆ ਜਾਵੇ, ਤਾਂ ਸਭ ਕੁਛ ਭੁੱਲ ਜਾਂਦੀ ਹੈ। ਸ਼ੌਂਕ ਵੀ ਭੁੱਲ ਜਾਂਦੀ, ਪੈਸਾ ਧੇਲਾ ਵੀ ਭੁੱਲ ਜਾਂਦੀ, ਇਹਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੁੰਦੀ, ਸਿਰਫ ਇੱਕ ਖਾਲੀ ਪਿਆਰ ਦੀ ਭੁੱਖੀ ਹੁੰਦੀ ਹੈ ਨਾ। ਜੇ ਉਸ ਤਰੀਕੇ ਨਾਲ ਸਮਝਿਆ ਜਾਵੇ ਤਾਂ ਜਿਹੜੀਆਂ ਬਾਹਰ ਵਾਲੀਆਂ ਦੀ ਸਲੋਤਾ ਕਰਨ ਨਾਲ ਉਹ ਉਦੋਂ ਜ਼ਿਆਦਾ ਬਿਹਤਰ ਤੁਹਾਡੇ ਘਰ ਲਈ, ਜਿਹੜੇ ਕਿ ਤੁਹਾਨੂੰ ਉਸ ਟਾਈਮ ਦੇ ਵਿੱਚ ਸਾਂਭੂਗੀ ਜਿੱਥੇ ਤੁਹਾਡਾ ਮਾਂ ਪਿਓ ਵੀ ਤੁਹਾਡਾ ਸਾਥ ਛੱਡ ਜੂਗਾ। ਇੱਕ ਵੇਲਾ ਇਹੋ ਜਿਹਾ ਆ ਜਾਂਦਾ ਕਿ ਭੈਣ ਭਰਾ ਮਾਂ ਪਿਓ ਸਾਰੇ ਵਰ ਖਿਲਾਫ ਹੋ ਜਾਂਦੇ ਆ, ਅਤੇ ਪਰ ਉਹ ਚਾਹੇ ਉੱਥੇ ਹਸਬੈਂਡ ਦੀ ਗਲਤੀ ਹੋਵੇ, ਉਹ ਫਿਰ ਵੀ ਉਹਦਾ ਸਾਥ ਨਹੀਂ ਛੱਡਦੀ, ਉਹਦੇ ਬਰਾਬਰ ਢਾਲ ਬਣ ਕੇ ਖੜਦੀ ਹੈ ਕਿ ਮੈਂ ਤੇਰੇ ਸਾਰ ਨਾਲ ਹਾਂ, ਚੋਲੀ ਨਾ ਜਿੱਥੋਂ ਤੱਕ ਕੋਈ ਨਹੀਂ, ਜਿਵੇਂ ਤਰੀਕਾ ਚੱਲਿਆ ਜਿਵੇਂ ਚੱਲਿਆ, ਹੌਲੀ ਹੌਲੀ ਆਪਾਂ ਇਸੇ ਲੈਣ 'ਤੇ ਆ ਜਾਵਾਂਗੇ। ਅਤੇ ਜੇ ਇਹੀ ਮੰਨ ਲਓ ਵੀ ਸਾਰਾ ਪਰਿਵਾਰ ਇੱਕ ਪਾਸੇ ਹੋ ਜੇ, ਘਰ ਵਾਲੀ ਦੀ ਵਰ ਖਿਲਾਫ ਹੋ ਜੇ ਸਾਰਾ ਪਰਿਵਾਰ, ਅਤੇ ਨਾਲ ਘਰ ਵਾਲਾ ਵੀ ਵਰ ਖਿਲਾਫ ਹੋ ਜਾਂਦਾ, ਉਹ ਕਦੇ ਵੀ ਢਾਲ ਬਣ ਕੇ ਨਹੀਂ ਖੜਦਾ ਕਿ ਕੋਈ ਗੱਲ ਨਹੀਂ, ਜੇ ਸਾਰਾ ਪਰਿਵਾਰ ਤੇਰੇ ਵਰ ਖਿਲਾਫ ਆ, ਚਾਹੇ ਤੈਨੂੰ ਅੱਜ ਸਾਰੇ ਗਲਤ ਕਹਿ ਰਹੇ ਆ, ਪਰ ਮੈਨੂੰ ਤੇਰੇ 'ਤੇ ਵਿਸ਼ਵਾਸ ਆ, ਮੈਂ ਤੇਰੇ ਨਾਲ ਹਾਂ, ਮੈਂ ਕਦੇ ਵੀ ਤੇਰੇ ਵਰ ਖਿਲਾਫ ਨਹੀਂ ਹੁੰਦਾ। ਇਹ 100 ਦੇ ਵਿੱਚੋਂ ਸਿਰਫ 10% ਹਸਬੈਂਡ ਹੋਣਗੇ ਜਿਹੜੇ ਕਿ ਆਪਦੇ ਘਰ ਵਾਲੇ ਦੇ ਪੱਖ ਵਿੱਚ ਹੋਣਗੇ ਕਿ ਇਹ ਸਹੀ ਆ। ਜ਼ਿਆਦਾਤਰ ਇਹੋ ਜਿਹੇ ਹੁੰਦੇ ਆ ਘਰ ਵਾਲੇ ਵੀ, ਕਿ ਬਾਹਰੋਂ ਆਈਆਂ ਗੱਲਾਂ ਸੁਣੀਆਂ ਵਾਂਗਾ ਸੱਚੀਆਂ ਹੁੰਦੀਆਂ, ਪਰ ਜਿਹਦੇ ਨਾਲ ਤੁਸੀਂ ਰਹਿ ਰਹੇ ਆ 5 ਸਾਲ ਤੋਂ 10 ਸਾਲ ਤੋਂ ਰਹਿ ਰਹੇ, ਚਾਹੇ ਤੁਹਾਡੇ ਬੱਚਿਆਂ ਦੀ ਮਾਂ ਵੀ ਬਣ ਚੁੱਕੀ ਹੈ, ਉਸ ਗਾਂ ਤੁਹਾਡੀ ਬੱਚਿਆਂ ਦੇ ਗਾਂ ਦਾਦੀ ਵੀ ਬਣ ਚੁੱਕੀ ਹੈ, ਪਰ ਤੁਸੀਂ ਉਹਨੂੰ ਕਦੇ ਨਹੀਂ ਸਮਝਦੇ, ਉਹਦੇ 'ਤੇ ਕਦੇ ਵਿਸ਼ਵਾਸ ਨਹੀਂ ਕਰਦੇ। ਕਈਆਂ ਭੈਣਾਂ ਦੀ ਇਸੇ ਵਿੱਚ ਹੀ ਹਮੇਸ਼ਾ ਜ਼ਿੰਦਗੀ ਲੰਘ ਜਾਂਦੀ ਹੈ। ਜਦੋਂ ਨੂੰ ਤੁਹਾਡਾ ਸਮਝਣ ਦਾ ਟਾਈਮ ਆਉਂਦਾ, ਤੁਸੀਂ ਉਹਨੂੰ ਸਮਝਦੇ ਹੋ, ਉਹਦੀਆਂ ਡੂੰਘਾਈਆਂ ਨੂੰ ਸਮਝਦੇ, ਉਦੋਂ ਤੱਕ ਉਹ ਹੱਥੋਂ ਖੁਸ਼ ਚੁੱਕੀ ਹੁੰਦੀ ਹੈ। ਫਿਰ ਬਾਅਦ ਵਿੱਚ ਜਦੋਂ ਤੁਸੀਂ ਨੋਹਾਂ ਦੇ ਪੱਲੇ ਪੈ ਜਾਂਦੇ ਹਾਂ, ਚਾਹੇ ਅੱਧ ਉਮਰ ਦੇ ਵਿੱਚ ਹੀ ਤੁਹਾਡਾ ਉਹ ਜੀਵਨ ਸਾਥੀ ਤੁਹਾਡਾ ਸਾਥ ਛੱਡ ਜਾਂਦਾ, ਅਤੇ ਤੁਹਾਨੂੰ ਸਾਰਾ ਕੁਛ ਆਪ ਕਰਨਾ ਪੈਂਦਾ, ਘਰ ਦੇ ਕੰਮ ਕਾਰ ਸਾਹਮਣੇ ਪੈਂਦੇ, ਫਿਰ ਤੁਸੀਂ ਪਛਤਾਉਣੇ ਆ ਕਿ ਤੁਹਾਨੂੰ ਉਹ ਹੀ ਸੀ ਕਿ ਜਿਹੜੇ ਇਸ ਘਰ ਨੂੰ ਸੰਭਾਲ ਗਈ, ਇਹਨੂੰ ਇਸ ਤਰ੍ਹਾਂ ਪਤਾ ਨਹੀਂ ਕਿਵੇਂ ਕਿਵੇਂ ਕਰਦੀ ਸੀ, ਕਿਵੇਂ ਸਾਂਭਦੀ ਸੀ, ਅਤੇ ਉਦੋਂ ਨਾਲੇ ਪਛਤਾਉਣੇ ਆ, ਨਾਲੇ ਰੋਂਦੇ ਆ, ਨਾਲੇ ਘਰ ਨੂੰ ਸਾਂਭਦੇ ਆ, ਹੈ ਨਾ। ਇਸ ਤੋਂ ਬਿਹਤਰ ਇਹ ਹੁੰਦਾ ਕਿ ਪਹਿਲਾਂ ਹੀ ਸਮਝਿਆ ਜਾਵੇ, ਪਹਿਲਾਂ ਹੀ ਉਹਨੂੰ ਸਮੇਂ ਦੇ ਨਾਲ ਸਮੇਂ ਦੀਆਂ ਸਹੂਲਤਾਂ ਦਿੱਤੀਆਂ ਜਾਣ, ਸਮੇਂ ਨਾਲ ਉਹਨੂੰ ਸਮਝਿਆ ਜਾਵੇ। ਅਤੇ ਜ਼ਰੂਰੀ ਨਹੀਂ ਹੁੰਦਾ ਕਿ ਹਮੇਸ਼ਾ ਸਾਰੇ ਤੁਹਾਡੇ ਕੰਮ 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 ਹੀ ਕਰੀ ਜਾਂ ਨਵੀਂ ਕੁਛ ਨਹੀਂ ਕਰਦੀ, ਕੰਮ ਸੇ ਕੰਮ ਸਾਲ ਦੇ ਵਿੱਚ ਇੱਕ ਦਿਨ ਇਹੋ ਜਿਹਾ ਵੀ ਉਹਨੂੰ ਦੇਣਾ ਚਾਹੀਦਾ ਕਿ ਰੈਸਟ, ਅੱਜ ਸਾਰਾ ਕੁਛ ਛੱਡ ਚੱਲੋ, ਆਪਾਂ ਕਿਤੇ ਬਾਹਰ ਬਹਿ ਕੇ ਰੋਟੀ ਖਾਂਦੇ ਹਾਂ, ਚਾਹੇ ਕਿਤੇ ਹੋਰ ਜਾਂਦੇ ਹਾਂ, ਚਾਹੇ ਅੱਜ ਰੋਟੀ ਖਾਣੀ ਨਹੀਂ, ਕੁਛ ਹੋਰ ਇੰਜੋਏ ਕਰ ਲਾਂਗੇ। ਸਾਲ ਦੇ ਵਿੱਚ ਇੱਕ ਦਿਨ ਇਹੋ ਜਿਹਾ ਦੇਣਾ ਵੀ ਚਾਹੀਦਾ, ਉਹਦੀ ਖਵਾਇਸ਼ ਵੀ ਉਹਨੂੰ ਵੀ ਪੁੱਛਣਾ ਚਾਹੀਦਾ ਕਿ ਤੇਰੇ ਅੰਦਰ ਕੀ ਚੱਲ ਰਿਹਾ, ਤੂੰ ਕੀ ਸੋਚਦੀ ਹੈ। ਅਤੇ ਮੰਨ ਲਓ ਜਿਵੇਂ ਆਪਾਂ ਇਹ ਚੀਜ਼ ਨੂੰ ਸੋਚਦੇ ਹਾਂ ਕਿ ਹਮੇਸ਼ਾ ਘਰ ਵਾਲੇ ਸੋਚਦੇ ਕਿ ਮੇਰੀ ਹਮੇਸ਼ਾ ਟੌਹਰ ਬਣੀ ਰਵੇ, ਮੇਰਾ ਕਿਤੇ ਸਿਰ ਨਾ ਨੀਵਾਂ ਹੋਵੇ, ਕਦੇ ਕੋਈ ਮੈਨੂੰ ਆਏ ਨਾ ਕਹਿ ਦੇ, ਇਹ ਚੀਜ਼ ਘਰ ਵਾਲੀ ਵੀ ਸੋਚਦੀ ਹੁੰਦੀ ਹੈ। ਉਹ ਵੀ ਇਹ ਸੋਚਦੀ ਆ ਕਿ ਜਦੋਂ ਮੈਂ ਕਿਸੇ ਆਪਦੇ ਰਿਸ਼ਤੇਦਾਰੀ ਵਿੱਚ ਜਾਵਾਂ, ਮੇਰਾ ਵੀ ਇਨ ਟੌਹਰ ਹੋਵੇ, ਇੱਕ ਵੱਖਰੀ ਸ਼ਾਨ ਹੋਵੇ, ਕਿ ਵਾਕਈ ਤੇਰੇ ਮਾਪਿਆਂ ਨੇ ਜਿਹਦੇ ਲੜ ਲਾਇਆ ਉਹ ਇੱਕ ਖਾਸ ਇਨਸਾਨ ਆ, ਸਭ ਤੋਂ ਬਿਹਤਰ ਇਨਸਾਨ ਆ, ਬਹੁਤ ਵਧੀਆ ਦੁਨੀਆਂ ਦਾ ਬੰਦਾ, ਉਹਦੇ ਵਾਸਤੇ ਵੀ ਹੁੰਦਾ, ਉਹਦੀ ਵੀ ਇੰਨੀ ਇੱਜ਼ਤ ਮਾਣ ਤੁਸੀਂ ਉਹਦੇ ਰਿਸ਼ਤੇਦਾਰੀ ਵਿੱਚ ਕਰਾਇਆ ਕਰੋ, ਕਿ ਉਹਦਾ ਵੀ ਕਦੇ ਸਿਰ ਨਾ ਕਰੀਕ ਨੀਵਾਂ ਕਰਾਇਆ ਕਰੋ। ਇਹ ਨਾ ਹੋਵੇ ਕਿ ਲਾਏ 2 ਪੈਗ ਅਤੇ ਟੇਢੇ ਹੋ ਗਏ, ਇਹ ਨਹੀਂ ਪਤਾ ਕਿ ਮੰਜਾ ਹੈਗਾ ਥੱਲੇ ਕਿ ਥੁੱਲੇ ਹੀ ਪਏ ਆ, ਕਿ ਪੈਰਾਂ 'ਚ ਜੁੱਤੀ ਲਾਈ ਹੈ ਕਿ ਨਹੀਂ ਲਾਈ, ਅਤੇ ਪੈਗ ਲਾਏ ਦੇ ਵਿੱਚ ਆਪਾਂ ਕੀ ਕੁਛ ਬੋਲ ਰਹੇ ਹਾਂ। ਕਈ ਵਾਰੀ ਰਿਸ਼ਤੇਦਾਰੀਆਂ ਵਿੱਚ, ਵਿਆਹਾਂ ਸ਼ਾਦੀਆਂ ਦੇ ਵਿੱਚ ਜਾ ਕੇ ਆਪਾਂ ਬਹੁਤ ਜ਼ਿਆਦਾ ਬੇਇੱਜ਼ਤੀ ਕਰਦੇ ਹਾਂ ਕਿ ਉਹ ਸਾਰੀ ਉਮਰ ਵਿਚਾਰੀ ਬੋਲਣ ਜੋਗੀ ਨਿੰਦੀ ਕੀ, ਕਿਉਂਕਿ ਕੋਈ ਵੀ ਘਰ ਵਾਲੀ, ਕੋਈ ਵੀ ਪਤਨੀ ਇਹੋ ਜਿਹੀ ਨਹੀਂ ਹੁੰਦੀ ਕਿ ਆਪਦੀ ਰਿਸ਼ਤੇਦਾਰੀ ਵਿੱਚ ਆਪਦੇ ਘਰ ਵਾਲੇ ਦੀ ਨਿੰਦਿਆ ਕਰੂਗੀ, ਚਾਹੇ ਉਹ ਕਿੰਨਾ ਵੀ ਬੇਕਾਰ ਹੋਵੇ, ਕਿੰਨਾ ਵੀ ਕੁਸਤਰਾ ਕਰਦਾ ਹੋਵੇ, ਕਿੰਨੀਆਂ ਤਕਲੀਫਾਂ ਦਿੰਦਾ ਹੋਵੇ, ਕਦੇ ਵੀ ਉਹ ਮਾਪਿਆਂ ਨਾਲ ਜਾ ਕੇ ਸ਼ੇਅਰ ਨਹੀਂ ਕਰਦੀ, ਉਹਨੂੰ ਹਮੇਸ਼ਾ ਇਹ ਸੋਚ ਸੋਚ ਕੇ ਨੱਪੀ ਜਾਂਦੀ ਰਹਿੰਦੀ ਹੈ ਕਿ ਚੱਲ ਕਦੇ ਤਾਂ ਸੁਧਰੂਗਾ, ਕਦੇ ਤਾਂ ਸੁਧਰੂਗਾ। ਕਈ ਵਾਰੀ ਘਰ ਜਾ ਕੇ ਆਪਦੇ ਪੇਕਿਆਂ 'ਤੇ ਦੱਸ ਵੀ ਦਿੰਦੀ ਹੈ ਤੁਹਾਡੀਆਂ ਹਰਕਤਾਂ, 'ਤੇ ਪਰ ਜਦੋਂ ਕਿਤੇ ਮਾਂ ਪਿਓ ਨੂੰ ਸਮਝਾਉਣ ਵਾਸਤੇ ਆਉਂਦੇ, ਚਾਹੇ ਦੁਖੀ ਹੋ ਕੇ ਕੁੱਟਣ ਵਾਸਤੇ ਆ ਜਾਂਦੇ, ਤਾਂ ਫਿਰ ਵੀ ਉਹ ਢਾਲ ਬਣ ਕੇ ਮੂਹਰੇ ਖੜ ਜਾਂਦੀ ਹੈ ਕਿ ਨਹੀਂ ਇਹਨੂੰ ਕੁਛ ਨਹੀਂ ਕਹਿਣਾ, ਕੋਈ ਗੱਲ ਨਹੀਂ, ਅੱਜ ਨਹੀਂ ਤਾਂ ਕੱਲ੍ਹ ਸੁਧਰ ਜਾਊਗਾ, ਨਹੀਂ ਤਾਂ ਮੇਰੇ ਬੱਚੇ ਹੈਗੇ, ਮੈਂ ਉਹਨਾਂ ਦੇ ਟਾਈਮ ਆਸਰੇ ਟਾਈਮ ਕੱਢ ਲੂੰਗੀ। ਪਰ ਇਹਦੀ ਉਲਟ ਕਦੇ ਵੀ ਇਹ ਘਰ ਵਾਲਾ ਨਹੀਂ ਸਮਝੂਗਾ ਇਹਦੇ ਬਾਰੇ, ਜੇ ਉਹ ਸਾਰੇ ਘਰ ਦੀ ਵਰ ਖਿਲਾਫ ਹੋ ਗਏ ਨਾ, ਤਾਂ ਨਾਲ ਹੀ ਵਰ ਖਿਲਾਫ ਹੋ ਜਾਂਦਾ ਕਿ ਹਾਂ ਤੂੰ ਗਲਤ ਆ। ਹੋ ਸਕਦਾ ਉਹਦੇ ਘਰਦਿਆਂ ਨੇ ਮਗਰ ਲੈ ਕੇ 2-4 ਠੋਕ ਵੀ ਦਿੰਦਾ, ਪਰ ਕਦੇ ਵੀ ਘਰ ਵਾਲੇ ਨੇ ਕਦੇ ਬੋਲਿਆ ਮੂਹਰੇ, ਕਦੇ ਹੱਥ ਚੱਕਿਆ,
100 ਦੇ ਵਿੱਚੋਂ 20 ਕੁ ਹੋਣਗੀਆਂ ਜਿਹੜੀਆਂ ਕਿ ਮੂਹਰੇ ਬੋਲਦੀਆਂ ਹੋਣਗੀਆਂ, ਚਾਹੇ ਆਪਦੀ ਚੌਧਰ ਚਲਾਉਂਦੀਆਂ ਹੋਣਗੀਆਂ, ਚਾਹੇ ਤੁਹਾਡੀ ਕਮਾਈ ਦੇ ਉੱਪਰ ਆਰਡਰ ਹੁਕਮ ਚਲਾਉਂਦੀਆਂ ਹੋਣਗੀਆਂ, ਤੁਹਾਡੀ ਕਮਾਈ ਹੈ ਜਿਹੜੀ ਕਿ ਆਪਦੇ ਹੱਥ ਵਿੱਚ ਰੱਖਦੀਆਂ ਹੋਣਗੀਆਂ, ਤੁਹਾਨੂੰ ਹੱਥ ਨਾ ਮੰਗੇ ਦਿੰਦੀਆਂ ਹੋਣਗੀਆਂ। ਨਹੀਂ ਤਾਂ 80% ਭੈਣਾਂ ਇਹੋ ਜਿਹੀਆਂ ਕਿ ਜਿਹੜੀਆਂ ਮੰਗ ਕੇ ਲੈਂਦੀਆਂ, ਚਾਹੇ ਉਹ ਕਈ ਇਹੋ ਜਿਹੀਆਂ ਭੈਣਾਂ ਵੀ ਹੈ ਕਿ ਜਿਹੜੀਆਂ ਸਰਵਿਸ ਕਰਦੀਆਂ ਨੇ ਉਹ ਵੀ ਲਿਆ ਕੇ ਸਾਰੀ ਪੇ ਆਪਦੇ ਘਰ ਵਾਲੇ ਨੂੰ ਦਿੰਦੀਆਂ, ਉਦੋਂ ਬਾਅਦ ਉਦੋਂ ਮੰਗ ਕੇ ਲੈਂਦੀਆਂ। ਇਹੋ ਜਿਹੀਆਂ ਵੀ ਪਈਆਂ ਬਹੁਤ ਤਰ੍ਹਾਂ ਦੀਆਂ, ਬਹੁਤ ਜ਼ਿਆਦਾ ਕਠੋਰ ਦਿਲ ਦੀਆਂ, ਬਹੁਤ ਜ਼ਿਆਦਾ ਨਰਮ ਦਿਲ ਦੀਆਂ ਲਾ ਲਓ, ਕਿਸ ਤਰ੍ਹਾਂ ਮਿਲ, ਬਹੁਤ ਸਾਹਿਬ ਦੇ ਅਲੱਗ ਅਲੱਗ ਵੱਖਰੇ ਜਿਹੇ ਤਰੀਕੇ ਦੇ ਵੱਖਰੀ ਜਿਹੀ ਸੋਚਦੀਆਂ ਇਹ ਜਿਹੜੀ ਇੱਕ ਵੂਮੈਨ ਹੁੰਦੀ ਆ, ਔਰਤ ਹੁੰਦੀ ਆ, ਉਹਨੂੰ ਸਮਝਣ ਦੇ ਬਸ ਤੁਹਾਨੂੰ ਟਾਈਮ ਚਾਹੀਦਾ। ਥੋੜ੍ਹਾ ਜਿਹਾ ਡੂੰਘਾਈ ਨਾਲ ਸੋਚੋਗੇ, ਉਹਨੂੰ ਸਮਝੋਗੇ ਤਾਂ ਤੁਹਾਡੇ ਘਰ ਨੂੰ ਸਵਰਗ ਬਣਾ ਦੂਗੀ। ਜੇ ਤੁਸੀਂ ਉਹਨੂੰ ਸਮਝੋਗੇ ਇਹਨਾਂ ਨੇ ਇੱਕ ਦਿਨ ਉਹ ਇੰਨੀ ਅੱਕ ਕੇ ਇੰਨੀ ਦੁਖੀ ਹੋ ਜਾਊਗੀ ਕਿ ਘਰ ਬਿਲਕੁਲ ਡੁੱਬ ਜਾਊਗਾ ਜੀ, ਆਈ ਤੇ ਆ ਗਈ ਤਾਂ ਛੱਡ ਕੇ ਵੀ ਜਾਊ, ਫਿਰ ਉਹ ਪਿੱਛੇ ਮੁੜ ਕੇ ਵੀ ਨਹੀਂ ਦੇਖਦੀ। ਬਹੁਤ ਛੇਤੀ ਮਰਦ ਫੈਸਲਾ ਲੈ ਲੈਂਦਾ ਕਿ ਮੈਂ ਇਹਨੂੰ ਛੱਡ ਦਿੰਦਾ, ਮੈਂ ਇਹਦੇ ਨਾਲ ਰਹਿ ਨਹੀਂ ਸਕਦਾ, ਮੈਂ ਆਪਦਾ ਟਾਈਮ ਨਹੀਂ ਕੱਢ ਸਕਦਾ, ਅਤੇ ਸਾਰੀ ਉਮਰ ਪਛਤਾਉਂਦਾ। ਬਹੁਤ ਸਮਾਂ ਲਾ ਕੇ ਜਦੋਂ ਸਿਰ ਉੱਪਰ ਦੀ ਪਾਣੀ ਲੰਘ ਜਾਂਦਾ, ਔਰਤ ਛੱਡਣ ਦਾ ਤਲਾਕ ਦਾ ਫੈਸਲਾ ਲੈਂਦੀ ਹੈ, ਅਤੇ ਜਦੋਂ ਉਹਨੇ ਫੈਸਲਾ ਲੈ ਲਿਆ ਉਹ ਕਦੇ ਵੀ ਪਛਤਾਉਂਦੀ ਨਹੀਂ ਗੀ, ਅਤੇ ਇਸ ਚੀਜ਼ ਨੂੰ ਖਾਸ ਕਰਕੇ ਨੋਟ ਕਰਨਾ ਚਾਹੀਦਾ। ਇਸ ਦੇ ਨਾਲ ਹੀ ਆਪਾਂ ਵੀਡੀਓ ਦੇ ਐਂਡ ਕਰਨ ਲੱਗੇ ਹਾਂ, ਅਤੇ ਸੋਰੀ ਕਿ ਮੇਰਾ ਸਟਾਰਟਿੰਗ ਦੇ ਵਿੱਚ ਤੁਹਾਨੂੰ ਕਿਹਾ ਸੀਗਾ ਕਿ ਮੈਂ ਕਿਸੇ ਨੈਗੇਟਿਵ ਕਮੈਂਟ ਬਾਰੇ ਜਾਂ ਡਿਸਲਾਈਕ ਬਾਰੇ ਕੁਛ ਬੋਲਣਾ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਗਈ, ਇਸ ਕਰਕੇ ਨਹੀਂ ਬੋਲ ਰਹੀ, ਅਤੇ ਜ਼ਿਆਦਾ ਟਾਈਮ ਇਸ ਕਮਰੇ 'ਚ ਬੈਠਣਾ ਵੀ ਔਖਾ, ਜੋ ਮੈਂ ਫੈਨ ਛੱਡਦੀ ਹਾਂ ਤਾਂ ਇਹਦੇ ਵਿੱਚ ਆਵਾਜ਼ ਆਉਂਦੀ ਹੈ, ਅਤੇ ਬਿਨਾਂ ਫੈਨ ਤੋਂ ਬਹਿਣ ਨਾਲ ਜ਼ਿਆਦਾਤਰ ਬੈਠਾ ਨਹੀਂ ਜਾਂਦਾ, ਗਰਮੀਆਂ ਤੁਹਾਨੂੰ ਪਤਾ ਹੀ ਆ, ਅਤੇ ਇਸ ਕਰਕੇ ਵੀਡੀਓ ਦੇ ਐਂਡ ਕਰ ਲੱਗੀ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸੋ, ਖਾਸ ਕਰਕੇ ਮੇਰੇ ਵੀਰ ਕਿ ਤੁਹਾਡਾ ਤੁਹਾਡੇ ਪਤਨੀ ਦੇ ਖਿਲਾਫ਼, ਤੁਹਾਡੇ ਘਰ ਵਾਲੇ ਦੇ ਖਿਲਾਫ਼ ਨਹੀਂ, ਜਾਣੀ ਕਿ ਹੱਕ ਵਿੱਚ ਤੁਹਾਡਾ ਕੀ ਫੈਸਲਾ, ਤੁਸੀਂ ਉਹਨੂੰ ਕਿਸ ਤਰ੍ਹਾਂ ਸਮਝਦੇ ਹੋ, ਇਹਦਾ ਜਵਾਬ ਮੈਨੂੰ ਕਮੈਂਟ ਵਿੱਚ ਜ਼ਰੂਰ ਦੇਣਾ, ਅਤੇ ਇਸ ਦੇ ਨਾਲ ਇਹ ਵੀਡੀਓ ਦਾ ਐਂਡ ਆ, ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।